ਤੁਸੀਂ ਵੇਖ ਰਹੇ ਹੋ ਪੰਜਾਬ ਟੂਡੇ ਨਿਊਜ਼। ਕਿੰਨੇ ਦਿਨ ਬਾਹਰ ਰਹੇ ਤੁਸੀਂ? ਮੈਂ 15 ਦਿਨ ਬਾਹਰ ਰਹੀ। ਫਿਰ ਕਿਸ ਤਰ੍ਹਾਂ ਇਹਨਾਂ ਨੂੰ ਮਿਲੇ ਤੁਸੀਂ, ਪਰਿਵਾਰ ਨੂੰ ਫਿਰ ਵਾਪਸ ਕਿਸ ਤਰ੍ਹਾਂ ਮਿਲੇ ਜੀ? ਮੈਨੂੰ ਲੈ ਕੇ ਸਾਰੀ। ਕੌਣ ਲਿਆ? ਪੁਲਿਸ ਲੈ ਕੇ ਤੁਹਾਨੂੰ? ਹੁਣ ਤੁਸੀਂ ਠੀਕ ਜੇ? ਗੁਰਿੰਦਰ ਸਿੰਘ ਸਨ, ਸੁਰਿੰਦਰ ਸਿੰਘ। ਇੱਥੇ ਫਲੈਟਾਂ ਜਾਂਦੇ ਆ ਗੁਰੂ ਤੇਗ ਬਹਾਦਰ ਕਲੋਨੀ। ਇਹਨਾਂ ਦੀ ਮਿਸਿੰਗ ਜਿਹੜੀ ਆ, ਇਹਨਾਂ ਦੇ ਉਹਦੇ ਮਿਸਿੰਗ ਭਰਾ ਦੀ ਕੋਈ ਐਕਸੀਡੈਂਟ ਹੋਇਆ ਤੇ ਉਹਦੇ ਸੱਟ ਲੱਗੀ ਲੱਤ ਤੇ। ਉਹਦਾ ਪਤਾ ਕਰਨ ਵਾਸਤੇ ਕਿਤੇ ਮੈਂ ਜਾਣਾ ਤੇ ਗੁਰਿੰਦਰ ਸਿੰਘ ਉਹਨੂੰ ਆਪਣੇ ਮੋਟਰਸਾਈਕਲ ਤੇ ਭਰਾ ਕੇ ਪਾਸੇ ਤੇ ਸਾਡਾ ਆਇਆ ਤੇ ਆਪਣੇ ਪੇਕੇ ਘਰ ਨਹੀਂ ਗਈ, ਸਿਆਸਰ ਖੁਰਦ। ਇਹ ਪਤਾ ਨਹੀਂ ਕਿੱਥੇ ਗੁਰਦੁਆਰੇ ਚਲ ਗਈ, ਮਤਲਬ ਘਰੋਂ ਥੋੜ੍ਹਾ ਮਾੜਾ ਭਰਾ ਝਗੜਾ ਹੋਇਆ ਵਾ। ਇਹ ਗੁਰਦੁਆਰਾ ਚਲ ਗਈ, ਗੁਰਦੁਆਰਾ ਗੋਇੰਦਵਾਲ ਸਾਹਿਬ ਗਾਂ ਗੁਰਦੁਆਰੇ ਕਿਉਂ ਜਾਂਦੀ ਰਹੀ ਕਟਿੰਗ ਵਾਸਤੇ। ਬਾਅਦ 'ਚ ਇਹਨੇ ਆ ਕੇ ਸਾਨੂੰ ਕੁਝ ਦੱਸਿਆ ਕਿ ਮੈਂ ਭਾਈ ਵਾਪਸ ਨਹੀਂ ਆਈ। ਜਿਹਦੇ ਸੰਬੰਧ 'ਚ ਮੁਕਦਮਾ ਨੰਬਰ 169 ਮਿਤੀ 18/10/19 ਅੰਡਰ ਸਿੰਘ 346 ਥਾਣਾ ਮਕਬੂਲਪੁਰਾ ਦਰਜ ਕਰਾਇਆ ਅਤੇ ਬਾਅਦ ਤਬਦੀਲੀ ਚੱਲਦੀ ਰਹੀ। ਫਿਰ ਇਹਦੇ ਮੋਬਾਈਲ 'ਤੇ ਅਸੀਂ ਕਨੈਕਟ ਕੀਤਾ ਜਿੱਥੇ ਜਿੱਥੇ ਇਹਨੇ ਜਨਾਇਆ ਜਿਹੜੀ ਮਿਸ਼ਨ ਨੇ ਗੱਲਾਂ ਕਰਦੀਆਂ ਅਤੇ ਫਿਰ ਇਹਦਾ ਪਤਾ ਲੱਗਾ ਵੀ ਇਹ ਗੁਰਦੁਆਰਾ ਸਾਹਿਬ ਹੈ। ਗੋਇੰਦਵਾਲ ਸਾਹਿਬ ਗਏ ਉੱਥੇ, ਬਾਬਾ ਸ੍ਰੀ ਚੰਦ ਗੁਰਦੁਆਰਾ ਸਾਹਿਬ ਲਾਗੇ ਪਿੰਡ ਆ ਕੋਈ, ਉੱਥੋਂ ਇਹ ਪਤਾ ਲੱਗਾ ਵੀ ਉੱਥੇ ਉੱਥੋਂ ਮਿਲ ਗਈ ਅਤੇ ਟਾਵਰ ਲੋਕੇਸ਼ਨ ਮੋਬਾਈਲ ਦੀ ਲਈ ਅਸੀਂ ਉੱਥੇ ਮਿਲੀ ਹੋਏ। ਉੱਥੋਂ ਅਸੀਂ ਸਾਡੇ ਨਾਲ ਲੇਡੀ ਕਾਂਗਰਸ ਪਰਮਜੀਤ ਕੌਰ 4007 ਨਾਲ ਗਈ ਹੈ, ਮੇਰੇ ਨਾਲ ASA ਅਵਤਾਰ ਸਿੰਘ, ਕਾਂਸਟੇਬਲ ਹਰਪ੍ਰੀਤ ਸਿੰਘ, ਆਪਣੀ ਪ੍ਰਾਈਵੇਟ ਵਹੀਕਲ ਦੇ ਇਹਨੂੰ ਲੈ ਕੇ ਆਏ ਅਤੇ ਆ ਕੇ ਅਸੀਂ ਐਸ ਐਚ ਸਾਹਿਬ ਦੱਸਿਆ। ਇਹ ਤਾਂ ਫਿਰ ਇਹਨਾਂ ਦੇ ਚੇਟਰਾਂ ਨੇ ਗੁਰਿੰਦਰ ਸਿੰਘ ਚੇਟਰ ਦੇ ਸਾਹਮਣੇ ਇਹਦੇ ਹਵਾਲੇ ਕਰਤਾ। ਹੁਣ ਆਪਣੇ ਬੱਚੇ ਦੇ ਖੁਸ਼ ਆ, ਦੇਖੋ ਠੀਕ ਠਾਕ ਹੈ। ਕਿੰਨੇ ਦਿਨ ਬਾਹਰ ਰਹੇ ਸੀ? ਇਹ ਕੋਈ 14-15 ਦਿਨ ਬਾਹਰ ਰਹੀ ਹੈ ਜੀ। ਕਹਿੰਦੀ ਮੇਰੇ ਮੈਂ ਦਿਵਾਗੀ ਐਫਸਾਈਟ, ਮੈਂ ਤਾਂ ਕਰਕੇ ਬਾਹਰ ਰਹੀ। Please subscribe our channel for more updates. You can follow us Twitter and Facebook. ਕਾਲੇ ਇਲਮ ਅਤੇ ਰੂਹਾਨੀ ਇਲਮ ਦੇ ਮਾਹਿਰ ਬਾਬਾ ਰਹਿਮਤ ਖਾਨ, 2 ਘੰਟੇ 'ਚ ਘਰ ਬੈਠੇ ਸਮਾਧਾਨ, ਵਸ਼ੀਕਰਨ ਕਰਨਾ ਜਾਂ ਤੋੜਨਾ, ਪਿਆਰ ਵਿੱਚ ਧੋਖਾ, ਲਵ ਮੈਰਿਜ, ਪਤੀ ਪਤਨੀ ਵਿੱਚ ਅਣਬਣ, ਸੌਤਨ ਦੁਸ਼ਮਣ ਦਾ ਨਾਸ਼ ਅਤੇ ਲਾਟਰੀ ਨੰਬਰ ਦੇ ਮਾਹਿਰ ਬਾਬਾ ਰਹਿਮਤ ਖਾਨ, ਧੋਖਾ ਖਾਧੇ ਲੋਕ ਸਾਨੂੰ ਇੱਕ ਵਾਰ ਫੋਨ ਜ਼ਰੂਰ ਕਰੋ ਸੰਪਰਕ 70 3 49 98 81।